میں زمانہ علیہ الصلوۃ والسلام بسم اللہ الرحمن الرحیم حسن علیہ الصلوۃ والسلام صلوات علیہ وآلہ وصحبہ حاضر ساتھ ہی کل ساتھ من ساتھ لیل والنہار ولیم محافظ قائد مناصر مدلیل موائے حتا تسکن زکاوت و مدلیعہو شیح طویلہ بسم اللہ الرحمن الرحیم یا رب حسین بے کے حسین عشف سر حسین بظہور خوش الہی ذکر پاک قبول فرما جمی حضرین دا ٹرنایا قبول فرما ساری نوکری قبول فرما وارث جلدی ظہور فرما اس قابل بنا امام دی زیارت تو مشرف ہو سکے مالک جتنے حاضر ان گناہ معاف فرما بانیان مجالس دے مال رزق عزت آبرو وچ اضافہ فرما اس ذکر دا ثواب سائے محنت خارج نظر نیاز قائم حجت دے دربار پیش تو ثواب حاصل ہوئے بانیان مجالس تے جتنے مرحومین اس دنیا تو چلے گئے انہوں دے نام اعمال سب روض فرما انہوں دے صغیرہ کبیرہ گناہ معاف فرما گناہگار ہیں تو کریم محتاج دعا ہیں ساڈے خالی حد تیری بارگاہ چوں خالی نہ لوٹیں ساڈی دعائیں شرف قبولیت عطا فرما اللہم صلی علی محمد آل محمد و عجل فرج آل محمد دعائیں دی قبولیت واسطے مل کے صلوات بلند آواز نعرہ تکبیر اللہ اکبر نعرہ رسالت یا رسول اللہ نعرہ حیدری یا علی علیہ السلام حسینیت سب بولو حسینیت زندہ باد یزیدیت مرد آباد بی بی دے دشمن تے لعنت بے شمار صلوات پر محمد و آل محمد بسم اللہ الرحمن الرحیم صلوات الحمدللہ رب العالمین صلاۃ اشرف الانبیاء والمرسلین صلوات وعلى سیدۃ جلیلۃ المخدومۃ مقتول الغدير
ਮੁਸਲਮਾਨਾਂ ਦੀਆਂ ਰੋਟੀਆਂ ਸੁਭਾਨ ਅੱਲਾਹ ਬੇਨਿੰਦ ਵਿਰਾ ਹਸੀਨ ਨਮੀਰ ਦੀ ਛਲ ਬਰਛੀ ਹਸੀਨ ਨਮੀਰ ਝਲ ਬਰਛ ਤੇ ਦਿੱਤੀ ਅਕਬਰ ਹਕਾਲ ਪਿਦਰ ਤੇ ਹੁੰਦੀ ਹਕਾਲ ਨੇ ਜਾਗਣਾ ਅਸਾਲ ਕੀਤਾ ਸੁਣ ਲਿਆ ਉਹਦੀ ਅਕਲ ਨੇ ਯਕਦਮ ਸਰ ਕੀਤਾ ਮਜ਼ਲੂਮ ਦੀ ਪਾ ਨਜ਼ਰ ਤੇ ਵਦਾ ਵਿੱਚ ਮੈਦਾਨ ਦੇ ਹਕਲਾਂ ਮਾਰੇ ਤੇ ਹੱਥ ਰੱਖ ਮਜ਼ਲੂਮ ਜਿਗਰ ਤੇ ਰੋਂਦਾ ਹੀ ਵਧੇ ਤਿਆਦਾ ਵਧੇ ਕੋਈ ਹੋਵੇ ਹਾ ਜਿਹੜਾ ਘਿਨ ਵਨੇ ਹਾ ਹੱਥ ਨਪ ਕੇ ਲਾਸ਼ ਸੁਭਾਨ ਸੁਭਾਨ ਕੋਈ ਹੋਇਆ ਜਿਹੜਾ ਘਿਨ ਵਨੇ ਹਾ ਹੱਥ ਨਪ ਕੇ ਲਾਸ਼ ਅਕਬਰ ਸੁਣ ਸੁਣਿਆ ਮੇਰੇ ਬਾਦ ਮੇਰੇ ਨਿਆਇਤੀ ਵਾਜਬੁਲ ਇਹਤਰਾਮ ਸੀ ਇੱਜ਼ਤ ਮੁਹਤਾਜ ਤਾਰੁਫ ਨਹੀਂ ਮੈਂਬਰ ਪਾਕ ਤਸ਼ਰੀਫ ਇੱਕ ਦਿਨ ਡਿਊਟੀ ਤੇਰੀ ਮੇਰੀ ਮੁਰਸ਼ਦਾਦੀ ਕਬੂਲ ਫਰਮਾ ਕਰਈ ਨਾ ਰੋਵੇਨ ਉਹ ਅੱਖਾਂ ਜਿਹੜੀਆਂ ਅੱਖਾਂ ਮਜ਼ਲੂਮ ਦੇ ਗਮੀ ਵਸਦੀਆਂ ਇਬਤਦਾਏ ਮੋਮਿਨੀਨ ਦੀ ਆਮਦ ਯਾਦ ਰੱਖੇ ਨਾ ਜ਼ਿਆਦਾ ਪੈਸੇ ਨਾਲ ਜ਼ਿਕਰੇ ਨਾ ਜ਼ਿਆਦਾ ਬੰਦਿਆਂ ਨਾਲ ਜ਼ਿਕਰੇ ਜਿਵੇਂ ਅੱਲਾਹ ਦੀ ਨਮਾਜ਼ ਨੀਅਤ ਨਾਲ ਏ ਇਵੇਂ ਹੁਸੈਨ ਬਾਦਸ਼ਾਹ ਦਾ ਜ਼ਿਕਰ ਵੀ ਨੀਅਤ ਨਾਲ ਬਾਣੀ ਦੀ ਮਿਹਨਤ ਹੈ ਇਹ ਤਮਾਮ ਕਰਨਾ ਖਲੂਸ ਨਾਲ ਫੂੜੀ ਵਿਛਾਵਣਾ ਮਦਾਖਾਨੇ ਵਾਲੇ ਮੁਹੰਮਦ ਨੂੰ ਬੁਲਾਵਣਾ ਉਹਨਾਂ ਦੀ ਡਿਊਟੀ ਤੁਹਾਡੀ ਡਿਊਟੀ ਸਾਡੀ ਡਿਊਟੀ ਮੇਰੀ ਮੁਰਸ਼ਦਾਦੀ ਆਪਣੀ ਬਾਰਗਾਹ ਵਿੱਚ ਕਬੂਲ ਫਰਮਾ ਕਿਉਂਕਿ ਇਹ ਦਰਵਾਜ਼ਾ ਨੀਅਤ ਦਾ ਹੈ ਇਹ ਹੈਸੀਅਤ ਦਾ ਨਹੀਂ ਜ਼ਰੂਰੀ ਨਹੀਂ ਜੋ ਮੈਂ ਲੰਬੇ ਚੌੜੇ ਫਲਸਫੇ ਜਾਵਾਂ ਜਿਹੜਾ ਵੀ ਬੰਦਾ ਇਹਨਾਂ ਦੇ ਦਰ ਤੇ ਖਲੂਸ ਨੀਅਤ ਨਾਲ ਝੁਕੇ ਮੰਗਣ ਵਾਲੇ ਨੂੰ ਅਗਰ ਮੰਗਣ ਦੀ ਡਾ ਆ ਵਜੇ ਮੰਗਣ ਵਿੱਚ ਤਾਂ ਦੇਰ ਹੋ ਸਕਦੀ ਹੈ ਚੌੜਾਂ ਦੀ ਅਤਾ ਵਿੱਚ ਦੇਰ ਨਹੀਂ ਬਾਤ ਨੀਅਤ ਬਿਸਮਿਲ੍ਲਾਹ ਰਹਿਮਾਨ ਰਹੀਮ ਇਨਮਲ ਆਮਾਲ ਬਿਨ ਨਿਆਤ ਹਰ ਅਮਲ ਦਾ ਦਾਰੋ ਮਦਾਰ ਨੀਅਤ ਜੈਸੀ ਨੀਅਤ ਵੈਸੀ ਬੋਲੋ ਜ਼ੇਨ ਹਾਜ਼ਰ ਬਸ ਇਬਤਦਾਹਿਦ ਮੈਂ ਫਕਤ ਦੋ ਯਤਰੇ ਬਾਤਾਂ ਉਹਦੇ ਬਾਅਦ ਜ਼ਿਕਰੇ ਮਸਾਇਬ ਮਾਫ਼ੀ ਮੰਗ ਕੇ ਉਹਨਾਂ ਦਾ ਵੀ ਸਫ਼ਰ ਲੰਬੇ ਕਿਉਂਕਿ ਅੱਜ ਪੰਜੀ ਹੈ ਮਸਰੂਫੀਅਤ ਦਾ ਦਿਨ ਹੈ ਡਿਊਟੀ ਐਨ ਹਰ ਜਗ੍ਹਾ 'ਤੇ ਮਜ਼ਲੂਮ ਦੀ ਸਾਫ਼ ਮਾਤਮ ਜ਼ੇਨ ਹਾਜ਼ਰ ਹੋਵੇ ਤਾਂ ਮੈਂ ਬਾਤ ਕੀਤੀ ਹੈ ਜੋ ਇਸ ਦਰ 'ਤੇ ਬਾਤ ਹੈ ਨੀਅਤ ਦੀ ਜਿਹੜਾ ਵੀ ਇਹਨਾਂ ਦੇ ਦਰ ਤੇ ਖਲੂਸ ਨੀਅਤ ਨਾਲ ਆਏ ਤਾਂ ਉਸ ਬੰਦੇ ਨੂੰ ਮਕਾਮ ਕਿਆ ਮਿਲ ਰਿਹਾ ਜਨਾਬ ਫਿਜ਼ਾ
شاہی، حکومت، ریت، اولاد، تخت، سب کچھ چھوڑ کے انہاں دا علم، انہاں دا حلم، انہاں دی سخاوت، انہاں دا کرم، انہاں دی محبت دل وچ رکھ کے، شاہی چھوڑ کے انہاں دے دروازے تے جو آئی تب مقام اور رتبہ کیا ملا؟ جنت جنہاں دی ملکیت ہے وہ ماں دے بغیر کدی بولے نہیں۔ جوانا نے جنت دے سردار ماں کر کے سلے، تو بات نیت دی، عالمین دی کلی رحمت، نبی مجسم رحمت، جڑا عالمین واسطے رحمت بن کے آئے او بیٹی کر کے سلے۔ بولو، ذہن حاضر ہے نا؟ ابتدا ہے، کوئی جبر نہیں، کوئی ضروری نہیں، ہر چہرے تے میری نگاہ ہے، میں اپنی ڈیوٹی واسطے آیا، یہ ڈیوٹی میری سائن قبول فرماوے، جتنے بیٹھے ہو مالک تھوڑا ٹرایا قبول فرماوے، جمعہ دا نہیں ہے، مجسم رحمت نبی دا ویڑا ہے، جناب فضا ہے، حسنین شریفین دے برتن صاف کر رہے، نبی آہستہ آہستہ ٹردے ہوئے سامنے آ کھڑے تے فرمایا، بیٹی طبیعت دا کے حال؟ آدھی لکھ احسان مالک دے، شکر ہے رحمان اللہ دا، میں راضی ہاں۔ نبی فرمانے، تخت، شاہی، حکومت، ریت، سب کچھ چھوڑ کے ساڈے دروازے تے آ کے اتھا پلنگ تے نہیں بیلا، مٹی تے بیٹھے سر جا کے آدھے امتحان نہ لو، اس شاہی نالوں تھوڑے در دی مٹی افضل ہے۔ پھر فرمایا، کسے وقت وچ، کسے لمحے وچ، کسے ٹائم وچ، او پتراں دی یاد متاں دی ہووی، شاہی، ریت سر چاکیا دینی، جڈاں دی تھوڑے در تے آئیاں کوئی یاد نہیں آندی، برتن صاف کر دیاں، کھانے پکیندیاں، حسنین دے کپڑے صاف کر دیاں، کیویں مینوں یاد آوے، نی لاہن دے نیڑے آندے دو موتی دوڑ دے آنے، ایک دا نام حسن ہے، دوسرے دا نام حسین ہے، سجے زانوں تے امیر، کھبے زانوں تے حسین، امامت والی زبان نال جدا ماں کر کے سجے دن، میری تھکاوٹ ہی ختم ہو جاتی، اور کی منگا میں اس در توں، اور کیا رتبہ منگا، مینوں کسے شے دی یاد نہیں۔ سن لئی ویکھو، بات کس دی ہے اس در تے، بس میں زیادہ طول نہ کراں، کس دی بات ہے؟ نیت دی بات ہے۔ بولو، نیت دی بات، نانا ٹر گیا، نانے دے ہجر وچ حسین بہو رووے، شبیر دا رونا میرے اللہ نو پسند نہیں، مالک فرمایا، ڈھیر نر نہ کر، تن پتر عطا کر سان جن دی شکل تیرے نانے محمد ہوا۔ اللہ وعدہ کیتا پورا کرنا تھیا، یارہ شعبان 42 ہجری اکبر دنیا تھی، ہر سجن حسین کو مبارک دیتی، شبیر راضی کیتا، کئی غلام، کئی کنیزاں اکبر دی آمد آزاد کیتی، نگاہ ماں کہیں دے رستے تو لگیاں بیٹھی ہیں، کہیں دا راہ پہ چھڑے دے جائیں، بھین دا نام ہے سنبل بسائے، کر کوشش آیا جو مجلس سنن واسطے بیٹھے ہیں، متحائے نکل میں دی ہوئے، میں ساری گل سنے دا پیاں، بس میں جلدی جلدی دے نال دو چار لینا میری سن لو، بھین نے آکے چاچا جی مبارک دیتی، شبیر نے اکبر دیتا، میری موزے مسائن نے ہاں نہ لایا، اکبر نو چمیا،
ਸ਼ਬੀਰ ਥਾਈ ਇੱਕ ਬਾਤ ਕੀਤੀ, ਫਰਮਾਇਆ ਜੱਡਣ ਮੰਗਾਂ ਦਰਦਾਂ ਦੇਸੇ। ਸੁਣ ਗਈ ਵੇ ਬਾਈ ਕੀ ਆਖਿਆ, ਜਿੱਦਾਂ ਮੰਗਾਂ ਤੱਡਾਂ ਭੇਰਾ ਭੇਰਾ ਹਈ ਤਾਂ ਭੇਣ ਹੀ ਭੇਣ ਹੈ, ਹੰਝ ਤੇਰੇ ਵਾਸੀ 'ਚ ਨਹੀਂ ਹੈ ਤੇਰੇ ਵਾਸੀ 'ਚ, ਠੱਡਾ ਸਾਹਿਬ ਵਰ ਕੇ ਭੇਣ ਖੜੀ ਆ ਜੇ ਝੋਲੀ ਚੁਚਾਈ ਵਹਿੰਦੀਆਂ, ਜਿੱਦਾਂ ਤੁਸਾਂ ਮੰਗਸੋ ਤੱਡਾਂ ਜਵਾਨ ਹੋ ਸੀ, ਮਤ ਭੇਣ ਦਾ ਵਾਦ ਹੈ ਕੱਲਾ ਅਕਬਰ ਨਾ ਦੇਸਾਂ ਜੋੜੀ ਸਦਕਾ ਦਾ ਬੁਰਕੰਜ ਪਾਲਸ। ਸੋਹਣਾ ਕਿਤਨਾ ਆਈ ਹੁਸੈਨ ਬਾਦਸ਼ਾਹ ਦਾ ਅਕਬਰ, ਫੁੱਫੀ ਪਵੈਂਦੀ ਆਈ ਬੁਰਕੇ, ਮਦੀਨੇ ਦੀਆਂ ਗਲੀਆਂ ਅਕਬਰ ਦਾ ਗੁਜ਼ਰ ਥੀ ਵਿਆ, ਲੋਕ ਦਰਵਾਜ਼ਿਆਂ ਤੇ ਜਮ੍ਹਾਂ ਥੀ ਖੜਦੇ, ਦੁਆ ਦੇ ਹੱਥ ਬੁਲੰਦ ਕਰਕੇ ਆਖੇ ਨਾ ਮੇਰਾ ਅੱਲਾ, ਬੁਰਕੇ ਤਾਂ ਹਟਾਇੰਦਾ ਨਹੀਂ ਕੋਈ, ਹਵਾ ਦਾ ਝੋਂਕਾ ਗੋਲ ਇਹ ਬੁਰਕੇ ਹਟਣ ਨਸਾਂ ਅਕਬਰ ਦੀ ਜ਼ਿਆਰਤ ਕਰੂੰ, ਜੋ ਹੁਸੈਨ ਦਾ ਅਕਬਰ ਸੋਹਣਾ ਖੇ ਔਖਾ ਪਾਲਸ ਚੜ ਪਿਆ ਜਵਾਨੀ 28 ਨੂੰ, ਸੁਭਾਨ ਜਵਾਨੀ ਨਸੀਬ ਹੋਵੀ 28 ਨੂੰ ਵਤਨ ਛੋੜਾ, ਦੋ ਨੂੰ ਕਰਬਲਾ ਆਇਆ, 6ਵੀਂ ਦੀ ਦੀ ਗੇੜਾਈ ਜਿਹੜਾ ਪਾਣੀ ਬੰਦ ਥੀ ਗਿਆ, 7-8-9ਵੀਂ ਦਾ ਨੀ ਲਹਿ ਪਈ ਜ਼ੁਲਮ ਭਰੀ ਰਾਤ, ਜੈ ਰਾਤ ਨੂੰ ਅਲੀ ਦੀ ਧੀ ਮਿੰਨਤ ਕਰਕੇ ਆਦੀ ਰਹੀਏ, ਧੰਮੇ ਨਹੀਂ ਤੈਂ ਧੰਮਣੇ ਮੇਰੇ ਬਾਗ ਤੇ ਲੁੱਟ ਪਏ। ਮੈਨੂੰ ਦੇਖ ਬਾਈ ਮਿੰਨਤ ਤਾਂ ਕੀਤੀ ਤੇ ਰਾਤ ਵਧੀ, ਆਖਰੀ ਧੰਮਣਾ ਤਾਂ ਹੈ ਉਹ ਧੰਮੇ ਦਮ। ਪਹਿਲਾ ਸ਼ਹੀਦ ਹਾਸ਼ਮੀ ਜਵਾਨਾਂ ਚੋਂ ਸ਼ਬੀਰ ਦਾ ਸੋਹਣਾ ਪੁੱਤਰ, ਬਾਬੇ ਤੋਂ ਪਰਦੇਸ 'ਚ 3 ਦਿਹਾੜਾਂ ਦੇ ਤਸੇ ਇਜਾਜ਼ਤ ਮੰਗੀਏ ਤੇ ਉਹ ਵੀ ਮੌਤ ਦੀ। ਸ਼ਬੀਰ ਫਰਮਾਇਆ ਅਕਬਰ ਮੈਂ ਵਾਂਗ ਜ਼ਈਫ ਹੋਵਿਆਂ ਤੈਂ ਵਾਂਗ ਤੇਰਾ ਜਵਾਨ ਅਕਬਰ ਹੋਵਿਆ, ਤੇਰੇ ਕੋਲ ਮੰਗਿਆ ਮੌਤ ਦੀ ਇਜਾਜ਼ਤ, ਮੈਂ ਤੇਰਾ ਜਿਗਰ ਵੇਖ, ਕਦਮਾਂ ਤੇ ਹੱਥ ਲਾ ਕੇ ਤੇ ਬਾਬਾ ਜਾਂ ਇੱਕ ਗੱਲ ਦਾ ਜਵਾਬ ਦਿਓ। ਸ਼ਬੀਰ ਫਰਮੈਂਦੇ ਪੁੱਛ ਬਾਬਾ, ਜਿਹੜਾ ਮਾਲੀ ਬਾਗ ਲੈਂਦੇ ਨੇ ਉਹਦਾ ਹਰ ਬੂਟਾ ਪਰਵਾਨ ਚੜ੍ਹਦਾ, ਸ਼ਬੀਰਾਂ ਦੇ ਨਹੀਂ ਅਕਬਰਾਂ ਦੇ ਮਾਲੀਆਂ ਦੀ ਕਿਵੇਂ ਨਿਭਦੀਏ, ਸੈਯਦਾਂ ਦੇ ਜਿਵੇਂ ਨਿਭਨੇ ਉਵੇਂ ਨਿਭੇ। ਮੈਨੂੰ ਦੇਖ ਕਦਮਾਂ ਤੇ ਹੱਥ ਲਾ ਕੇ ਤੇ ਤੁਹਾਡੀ ਜਿਵੇਂ ਨਿਭੇ ਨਿਭਾਏ, ਮੈਨੂੰ ਮੌਤ ਦੋ ਟੋਟ। ਇਜਾਜ਼ਤ ਮੰਗੀ, ਘੋੜਾ ਮੰਗਾਇਆ, ਘੋੜੇ ਦਾ ਨਾਂ ਉਕਾਬੇ, ਸ਼ਬੀਰ ਫਰਮਾਇਆ ਚੜਾ ਬਾਬਾ ਚੜਾਵਣ ਆਈ, ਹੱਥ ਬਣ ਕੇ ਤੇ ਤੁਸੀਂ ਪਿਓ, ਮੈਂ ਪੁੱਤਰ ਹਾਂ, ਤੁਸੀਂ ਜ਼ਈਫ ਹੋ, ਮੈਂ ਜਵਾਨ ਹਾਂ, ਮੈਂ ਆਪ ਸਵਾਰ ਥੀਨਾ। ਅਲੀ ਅਕਬਰ ਇਰਾਦਾ ਕੀਤਾ ਜੋ ਹਰ ਪਰਦਾਦਾਰ ਇੰਝ ਟੁਰੀਏ ਜਿਵੇਂ ਤੱਸਾ ਪਾਣੀ ਦਵਾਉਂਦਾ, ਹਰ ਬੀਬੀ ਦੇ ਦਿਲ ਦੀ ਖਾਹਿਸ਼ ਆਈ ਜੋ ਰਕਾਬ ਨੱਪ ਕੇ ਮੈਂ ਚੜਾ। ਮੈਨੂੰ ਦੇਖ ਪਾਈ ਜ਼ਿੰਦਗੀ ਹੋ ਸਿੱਧਾ ਹੋ ਬੈ, ਭੈਣ ਚੜਾ ਮਣ ਆਈ ਆਈ ਘੋੜੇ ਦੀ ਜ਼ੀਨ ਹੀ ਚਾਹੇ, ਮੈਨੂੰ ਪਤਾ ਜੋ ਮੈਂ ਕਿਤਨੀ ਬਾਤ ਛੋੜ ਗਈ ਹਾਂ। ਸ਼ਬੀਰ ਫਰਮਾਇਆ ਸਾਰੀਆਂ ਬੀਬੀਆਂ ਦਾ ਇਕੱਠਾ ਸਲਾਮ ਕਰ, ਸ਼ਬੀਰ ਦੇ ਸੋਹਣੇ ਬੱਚੜੇ ਦੋਹਾਂ ਹੱਥ ਮੱਥੇ ਤੇ ਰੱਖੇ, ਪਰਦਾਦਾਰ ਬੀਬੀਆਂ ਤੋਂ ਮੂੰਹ ਕੀਤਾ ਅਕਬਰਾਂ ਦੇ, ਮੇਰੀਆਂ ਮਾਵਾਂ, ਮੇਰੀਆਂ ਭੈਣਾਂ, ਮੇਰੀਆਂ ਫੁੱਫੀਆਂ, ਮੇਰੇ ਬਾਬੇ ਦੀਆਂ ਦਾਈਆਂ, ਅਕਬਰ ਦਾ ਛੇਕੜੀ ਸਲਾਮ। ਮੇਰਾ ਪੜ੍ਹਨਾ ਸੌਖਾ ਹੈ, ਤੇਰਾ ਸੁਣਨਾ ਆਸਾਨ ਹੈ, ਜਦੋਂ ਆਖੇ ਨਾ ਅਕਬਰ ਦਾ ਛੇਕੜੀ ਸਲਾਮ, ਮੈਂਬਰ ਦੀ ਕਸਮ ਹੈ ਕੋਈ ਸੱਜੇ ਛਣੀਏ ਕੋਈ ਖੱਬੇ ਛਣੀਏ, ਮਦੀਨੇ ਦਬੋ ਕਰਕੇ ਆ ਦਿਨ ਹੁਣ ਤਾਂ ਖਾਂ ਲਹਾ ਨਿਧੀ ਬਚਦਾ ਸਦਕੇ। ਸਲਾਮ ਕੀਤਾ ਘੋੜਾ ਟੁਰੇ ਸੱਜੋ ਵਹਿਣ ਹੈ, ਘੋੜਾ ਰੋਕ ਡਾੜੀ ਚੁਮਾ, ਪਿੱਛਾ ਤੇ ਦੇਖੇ ਤਾਂ ਉਹ ਆਂਦੀ ਟੁਰਦੀ ਹੈ ਜੇ ਕੋਈ ਟੁਰਨ ਦੀ ਡਾਰ ਨਹੀਂ, ਜਾਂਦੀ ਚਾਦਰ ਪੇਰਾਂ ਨਾਲ ਲਿਪਟੀਂਦੀ ਆਉਂਦੀ ਹੈ। ਇਹ ਮਜਲਿਸ ਹੈ, ਇਹ ਜ਼ਿਕਰ ਹੈ, ਇਹ ਇਬਰਤ ਕੁੱਠੇ ਦੇ ਕਤਲ ਦੀ ਸਾਥ ਹੈ, ਇਹ ਫੈਸ਼ਨ ਨਹੀਂ।
ਸੁਣਦਾ ਬੈਠਿਆ ਤਾਂ ਮੈਂ ਡੋਡੇ ਕੇ ਦਾੜੀ ਚੁਮਾਈ ਵੱਧ ਚੋਰਸ ਖਬੂ ਵੈਣ ਹੈ ਤੇਰੀ ਬੇ ਔਲਾਦ ਫੁੱਫੀਆਂ ਦਾੜੀ ਚੁਮਾ ਦਾੜੀ ਚੁਮਾਈ ਵੱਧ ਚੋਰਸ ਘੋੜੇ ਦੇ ਕਦਮ ਰੁਕੇ ਮੈਂ ਬੜੀ ਜਲਦੀ ਕਰ ਰਿਹਾ ਦੋ ਚਾਰ ਮੋਮੇ ਨਹੀਂ ਨਾ ਵਜਨ ਮੈਂ ਮੈਂਬਰ ਛੋੜਨ ਵਾਲਾ ਵੈਣ ਦੋ ਕਰਨੇ ਮੀ ਜਾਂ ਘੋੜੇ ਦੇ ਕਦਮ ਰੁਕੇ ਦੇਖੇ ਤਾਂ ਚਾਰ ਸਾਲਾਂ ਦੀ ਭੈਣ ਹੈ ਕਹਿੰਦੇ ਵਾਲ ਖੁੱਲੇ ਹੋਏ ਗੋੜੇ ਦੇ ਸੁਮਨ ਤੇ ਹੱਥ ਲਾ ਕੇ ਪਿਆ ਦੀ ਤੇਰੀ ਮਿੰਨਤ ਕਰੇਂਦੀ ਆ ਮੈਦਾਨ ਨਗੇ ਨਵਾਂ ਪਿੱਛਾ ਦੇਖ ਮੇਰੇ ਬਾਬੇ ਦਾ ਮਾਮਾ ਇਤਨਾ ਚਾਹੁੰਦਾ ਜੇ ਤੁਸੀਂ ਹੈ ਚੱਕਰੋ ਸਾਡਾ ਮੈਂ ਹਜ਼ਾਰ ਦਫ਼ਾ ਆਖਾਂ ਬਾਬਾ ਜ਼ਿੰਦਗੀ ਹੋਵੇ ਹੈ ਮਜਲਿਸ ਦੀ ਜ਼ੀਨਤ ਲੋਕ ਮਾਲਕ ਤੁਹਾਡੀ ਮੁਹਾਫਸਤ ਫਰਮਾ ਬਸ ਖਤਮ ਬਈ ਆਖੇ ਸਲਾਹਨਾ ਦਾੜੀ ਚੋਂ ਬਾਬਾ ਸਰਸ਼ਾਹ ਜੀ ਸੀਨਾ ਹੱਥ ਬਨ ਕੇ ਦੇ ਕੈ ਆਖੇ ਮੈਂ ਤੇਰੀ ਦਾੜੀ ਚੁੰਮਣ ਆਈਆਂ ਕੈ ਆਖੇ ਮੈਂ ਤੇਰਾ ਸੀਨਾ ਚੁੰਮਣ ਆਈਆਂ ਦਾੜੀ ਤੇ ਸੀਨਾ ਤੇਰਾ ਉਹਨਾਂ ਚੁੰਮੈ ਜਿਨ੍ਹਾਂ ਸ਼ਾਮ ਚੋਂ ਜੀਂਦਾ ਵਲਣਾ ਹੈ ਜਿਹੜਾ ਹਾਜ਼ਰ ਹੈ ਉਹ ਹੈ ਕੀਤੀ ਹੈ ਮੈਂ ਵਲਣਾ ਕੋਈ ਨਹੀਂ ਮੈਂ ਮਰਨਾ ਨਿਖੜ ਕੇ ਅੱਜ ਭੈਣ ਤੇ ਮਿੰਨਤ ਲੈਂਦਾ ਤਾਂ ਰਕਾਬਾਂ ਚੋਂ ਫੇਰ ਕੱਠ ਮੈਂ ਤੇਰੇ ਫੇਰਾਂ ਦੀਆਂ ਤਲੀਆਂ ਚੋਂ ਤੇਰਾ ਚਾਚਾ ਉਸਤਾਦ ਦੀਆਂ ਮਿੰਨਤ ਲਾ ਘੋੜਾ ਰੋ ਇੱਕ ਦਫ਼ਾ ਪਿੱਛਾ ਤਲੇ ਕੁਰਾਨ ਆਂਦਾ ਛੱਡਦੇ ਅਕਬਰ ਦੇਖੇ ਤਾਂ ਉਠੜਾ ਪੀ ਹੋਏ ਅਮਾਮਾ ਲੱਥਾ ਹੋਏ ਹਕਲਾ ਮਾਰ ਗਿਆ ਦਾੜੀ ਤੇ ਚੁਮਾਈ ਵਣ ਸਦਕੇ ਬਈ ਸਦਕੇ ਜ਼ਿੰਦਗੀ ਹੋਵੇ ਜ਼ਿੰਦਗੀ ਹੋਵੇ ਬਈ ਉਹ ਐਣ ਕਰਨ ਵਾਲੇ ਮਾਤਮੀ ਅਜ਼ਾਦਾ ਮਾਲਕ ਵਸਤ ਰੱਖੇ ਦਾੜੀ ਤਾਂ ਚੁਮਾਈ ਵਣ ਘੋੜਾ ਰੋਕੇ ਬਾਤ ਖਤਮ ਮੈਦਾਨ ਆਇਆ ਹਮਲਾ ਕੀਤਾ ਅੱਲਾਹੁ ਅਕਬਰ ਇੱਕ ਦੂਜੇ ਦੇ ਪਾਸੇ ਡਿੱਠਾ ਨੇ ਇੰਜ ਨਹੀਂ ਲਾਉਂਦਾ ਅਲੀ ਦਾ ਖੂਨ ਹੈ ਆਦਨ ਕਿਵੇਂ ਲਾਉਂਦੇ ਆਦੇ ਇਹਨਾਂ ਕੋ ਪਰਦਾ ਹੈ ਬੁੰ ਪਿਆ ਦਾ ਇੱਕ ਰਾਮੀ ਨਾਲੋਂ ਗੁਜ਼ਰ ਕੇ ਤੇ ਅਕਬਰ ਜੰਗਾਂ ਵੱਧ ਲੜਦੇ ਪਿੱਛਾ ਦੇਖ ਤੇਰੀਆਂ ਫੁੱਫੀਆਂ ਦੇ ਖੇਮੇ ਕੋ ਪਾਣੀ ਲੱਗੇ ਨਾ ਹਾਏ ਨਿਕਲੀ ਤਾਂ ਤੇਰਾ ਆਪਣਾ ਨਸੀਬ ਹੈ ਅਕਬਰ ਮੋੜ ਕੇ ਡਿੱਠੇ ਚੱਜ ਦੀ ਕਰਬਲਾ ਅੱਜ ਕਾਂਢੀ ਢੇਰ ਹੈ ਕਹਿ ਵਜ਼ਨੀ ਹਾਰ ਪਾਏ ਮੈਂ ਹਾਰ ਪੜਿਆ ਸੰਭਲ ਨਹੀਂ ਸੰਗਾ ਬਾਬਾ ਜੀ ਸੰਭਲ ਬਾਬਾ ਮੈਂ ਲਾਂਦਾ ਪੀਆ ਗਰੀਬ ਆਦੇ ਮੈਂ ਵੀ ਆਂਦਾ ਲਾਸ਼ਾ ਪਿਸਰ ਜਾਨੂ ਬਜ਼ਾਰ ਮੈਦਾਨ ਹੈ ਫਕੀਰ ਏ ਸਾਰੇ ਕਾਸਾ ਹੈ ਜਵਾਨ ਵਹਿਣ ਵਧਾ ਕਹਿੰਦੇ ਸ਼ਬੀਰ ਏ ਸ਼ਬੀਰ ਏ ਅਮੀਰ ਕਰੀਬ ਜਵਾਨ ਵਜਾਈ ਨਹੀਂ ਮੈਦਾ ਨਹੀਂ ਰੋਂਦਾ ਕਿਉਂ ਫਕੀਰ ਸ਼ਬੀਰ ਕੋ ਪਿਆ ਦੇ ਰੋਂਦਾ ਹੀ ਵਜਾ ਤੂੰ ਆ ਤਾਂ ਡਿੱਠਾ ਜੇ ਨਹੀਂ ਸੈਦਾ ਦੇ ਤਾਂ ਡਿੱਠਾ ਆਦੇ ਡਿੱਠੇ ਮਾ ਤੇ ਨਿਸ਼ਾਨੀਆਂ ਇੱਕ ਮੈਂ ਬੁਲੈਂਦਾ ਵਧਾ ਆ ਮੇਰੇ ਨਾਲ ਨਿਸ਼ਾਨੀਆਂ ਮਿਲਾ ਇਕੱਠੇ ਹੋਣ ਪਹਿਲੀ ਨਿਸ਼ਾਨੀ ਸਮੰਦ ਘੋੜੇ ਦੱਸ ਦੂਜੀ ਨਿਸ਼ਾਨੀ ਗੁਲਾਮੀ ਪੱਗ ਤੀਜੀ ਨਿਸ਼ਾਨੀ ਦਾੜੀ ਲਾਂਦੀ ਪਈ ਆਈ ਤਾਤੁਲ ਹੰਨਾ ਕਹੀ ਬੁਰ ਕੇ ਪਏ ਹੋਏ ਛਬੀਰਾ ਤੇ ਇੱਕ ਗੱਲ ਕਰ ਮੈਡੋ ਦੇਖ ਬਾਈ ਮੈਡੋ ਇੱਕ ਗੱਲ ਕਰ ਬੁਰਕੇ ਹੈ ਤਾਂ ਦਾੜੀ ਕਿਵੇਂ ਡਿੱਠੀ ਤਾਤੁਲ ਹੰਨਾ ਕਹਦੇ ਸਖੀ ਪਿਓ ਦਾ ਪੁੱਤਰ ਆਈ ਸਖੀ ਆਈ ਹਮਲੇ ਤੁਫਾਰੇ ਕੋਈ ਹੱਥ ਵਧਾ ਕੇ ਆਖਸ ਪਾਣੀ ਮੈਂ ਹੱਥ ਡਿੱਠੇ ਜ਼ਿਆਰਤ ਦਾ ਸ਼ੌਕ ਤੇ ਮੈਂ ਕਰੀਬ ਥੀਆਂ ਹੱਥ ਬਨ ਕੇ ਆਖਮ ਜਵਾਨ ਮਦੀਨੇ ਵਾਲੇ ਮੁਹੰਮਦ ਦਾ ਵਾਸਤੇ ਘੋੜਾ ਰੋਕ ਮੈਂ ਕੋ ਜ਼ਿਆਰਤ ਕਰਾ ਤੂੰ ਹਾਜ਼ਰ ਨਾ ਹੋਵੇ ਤਾਂ ਮੇਰੇ ਤੇ ਕੋਈ ਜ਼ਬਰ ਨਹੀਂ ਮੇਰੀ ਡਿਊਟੀ 'ਚ ਫਰਕ ਨਹੀਂ ਆਦੇ ਕੋ ਸਖੀ ਪਿਓ ਦਾ ਪੁੱਤਰ ਹੈ ਘੋੜੇ ਉੜੇਦਾ ਹੈ ਬੁਰਕੇ ਵੀ ਚਾਹੀਦਾ ਹੈ ਮੈਂ ਕੋ ਆਦਾ ਹਰਾਜ ਰਾਜ ਦੇਖ ਹੀ ਦੇ ਦੇਖਣ ਵਾਲੀ ਮਦੀਨੇ ਰਹਿ ਸ਼ਾਬਾਸ਼ ਸ਼ਾਬਾਸ਼ ਜ਼ਿੰਦਗੀ ਹੋ ਗਈ ਇੱਥੇ ਸ਼ਬੀਰ ਆਖੇ ਮੈਡਾ ਪੁੱਤਰੇ ਪੁੱਤਰ ਦਾ ਨਾਮ ਹੈ ਫਕੀਰ ਕੰਡ ਕਰਕੇ ਟੁਰਨ ਲੱਗੇ ਸ਼ਬੀਰਾ ਦੇ ਕੰਡ ਨਾ ਕਰ ਮਤਾਂ ਜਹੰਨਮ ਵਾਜਿਬ ਹੋ ਵੀ ਪਿੱਛਾ ਤੇ ਦੇਖ ਕੇ ਆਦੇ ਜਹੰਨਮ ਦਾ ਜਵਾਬ ਹੈ ਤੂੰ ਕੋਈ ਹੁਸੈਨ ਹੈ ਸ਼ਬੀਰਾ ਦੇ ਪੁੱਤਰ ਦੀ ਲਾਸ਼ ਤੇ ਸਰ ਜਾ ਕੇ ਜਾਨੂੰ ਤੇ ਰੱਖੇ ਇਸ ਦਾੜੀ ਚੁੰਮੀਸ ਇੱਕ ਗੱਲ ਕੀਤੀ ਇਸ ਅਕਬਰ ਮੈਂ ਤੇਰਾ ਬੁੱਢੜਾ ਪਿਓਆਂ ਤੂੰ ਮੇਰਾ ਜਵਾਨ ਪੁੱਤਰ ਹਾਜ਼ਰ ਬਾਵੇਂ ਬਈ ਖਤਮ ਤਮੀਦ ਵਹਿਣ ਦੇ ਕਰੀ ਮੇਰੇ ਨਾਲ ਮਦਦ ਕਰਾ ਅਕਬਰਾਂ ਦੇ ਕੇ ਆਪਣੀਆਂ ਬਾਈ ਮੇਰੇ ਗੱਲ ਚ ਪਾ ਮੈਂ ਆਪਣੀਆਂ ਬਾਈ ਤੇਰੀ ਕਮਰ ਚ ਪੈਣਾ ਅਕਬਰਾਂ ਦੇ ਬਾਬਾ ਕਿੰਨੇ ਦੇ ਉਹ ਗਰੀਬਾਂ ਦੇ ਵਾਅਦਾ ਕਰਾਇਆ ਜੋ ਜੀਂਦਾ ਮਿਲੇ ਸਾਂ
اکبر دے بابا کنڈ نال غریب آدے تو لتھیں میریاں بھیڑی دروازے تے آئیے کھڑیاں رو رو کے آجی کھڑیے حسین جیتا ملے میں صدقے بھائی زندگی ہوئے زندگی ہوئے میں تیرا نوکر اکبر دے بابا ہر بھیڑ دا اپنا مقدار ہے میرے دیکھیں تساں بھی وعدہ کر رہے ہو میں بھی وعدہ کر کے ٹرائے مسد وی نو گھن ویسا بابا مینوں برسی کھا گئی اللہ جانے میری بھیڑ دیکھی میرو دیکھ میرو او تیری جوانی ہوئے سیدہ دے میں تیرا بٹھڑا پیوا مدد کرا تو میرا جوان بودرے اللہ کا آئے تیری جوانی ہوئے 18 سال میں کڑیل جوان پوتر پیو دے گل بہی بہین شفیر اپنی بھائی اکبر دی کمر بہین بابا جی بہن پڑھنا چاہنا اللہ کا آئے اکبر دا سر موڈے تے رکھے آئے اس انداز نال یا علی کر کے حسین اٹھائے منگی کر دعا کہ ضعیف کو جوان کلے نہ چاہنا پوئے وقت دعا منگی کار پیوں جیدا چاہوے مویا نہ چاہوے بٹھڑا پیوے جوان پترے صدقے بھائی کیا کہنے زندگی ہوئے اللہ تیرے بھین قبول کرے جی بابا نو کرا اکبر دا سر مونڈے تے آ قدم چاوے آ دہڑی چمے آ اکبر آکھے بابا مٹھے ٹلو میرو خیرے مت جھن بو بابا مٹھے ٹلو میرو خیرے مت جھن بو غریبا دے او میرا سونا بچڑا میں قدم چینا تیرے چہرے دو ریدا تیرے چہرے دا رنگ تبدی میرو دیکھے او تیری جوانی ہوئے دہڑی آم چمے آ قدم زمین مینو ممبر دی قسمیں اج خیمہ تو تھوڑا جتنا دورا کربلا دے غریب دی چاہے دا اکبر دا سار لہن لگ گیا ہے چہرے دا رنگ تبدیل دیوان لگے مٹھی گھٹی جن لگئی ہے بچڑے کو قلم ریت سمائے غریب امام لہایا ہے خیمہ تو دیکھ کے کربلا دا غریب آدھے جنہا ملنے میرے آئے اکبر کون جلدی جلدی آؤ میرا نہیں بچدا نور کھیاں دا صدقے زندگی ہوئے ایک لج لج کے گل لاؤ تیری جوانی ہوئے ممبر دی قسمیں ساریاں بیبیاں ابالیاں آئیں او ماتمیاں میڈو دکھائے منگی کر دعا کہیں بھیڑ دا کھوارا بھرا نہ مرے اللہ نہ کرے کہیں بھیڑ دا بھرا مر جاوے غسل مل سی بھیڑ پرے روزی کفن مل سی بھیڑ پرے روزی راسی او تیری جوانی ہوئے سیدہ جلے میاں تیار ہوندی ہے بھیڑ اتے آ چڑھدی ہے اللہ گواہ جیندا کنوارا مر جاوے بھیڑ سگن کرے دی ہے بھرا موئے دے سر تے سہرا بھی پیندی ہے گانا بھی بڑھدی ہے اوندے کفن دے نال دوپٹے نو گنڈھ وی دے میرے دیکھے ساریاں بیبیاں نو آدی ہے میرے بھرا کو آکو مینو پلو بدھا دی دے اکبر دی 4 سال دی بھائے اکبر دی پرچی تے چھڑی ہوئی ہے رو رو کے پیا دیے ہی کواری اکھیاں با لہے پردیسی ویرو کار بھیڑ دے نال کوئی گاہا لہے پردیسی میرے دیکھے تیری زندگی ہوئے چہرے تے مہر لگی ہوئی ہے رو رو کے بیٹی آ دیے تھئی بیٹھیاں شام تیار رہائے پردیسی اللہ لعنت اللہ